अस्सलाम वालेकुम दोस्तों, मैं थोड़ा भरा मियाँ मुहम्मद अफजल बट्टू, तो तुम वेखते पे हो डिजिटल किसान पाकिस्तान। मेरे किसान वीर भराओ, मेरा कजन जफर अकम बट्टू साहब मेरे नाल ने, तो अज उन्होंने गलबात करने आलू की फसल के बारे, क्योंकि किसान जड़े ने रवायती फसल लगा जिद कणक ला ली या दूसरा मूंजी ला ली, तो आलू वाली साइड तो जड़े ने कुछ लोग है ने, लेकिन ज़्यादातर जड़े ने वह दो फसल लगाते हैं। तो आलू की फसल लावन तो पहला या जो नवे बंदे ने आलू वाली साइड से शिफ्ट होना चाहते हैं वो ये वीडियो लाजमी वेखण, तो क्योंकि जफर भाई नूं काफ़ी तजर्बा है, तो 2016 तो इस साइड से शिफ्ट होए ने, तो ये नुकसान भी है तो मुनाफे भी है, तो ये सारिया गल्लां कीमती जफर भाई नाल करने हैं तो पूछने हैं, तो आओ चलिए गलबात करिए जी। अगर तुसां आलू लावणे ने तो आओ चलिए जी। अस्सलाम वालेकुम जफर भाई, की हाल है? शुक्र अल्लाह ठीक हो। अच्छा जफर भाई, अज की जी स्पैशल वीडियो है ना, ये हैगी जमींदारों वास्ते जिहड़े आलू का शौक रखते हैं ने, लगा रहे ने या नवे बंदे, उन्होंने दिल करता किसानों का असं भी इस साइड पर आईए। ये मैंने दसो भी नवे बंदे जड़े ने, मेरे रंगा बंदा आंदा भी मैं जनाब आलू फलां बंदे भी लाए ने, फलां भी लाए ने, ऐसे बड़ा रेट लभ्या है, वह अमीर हो गया, उन्हें गड्डियां शड्डियां ले लईयां ने, तो मैं भी लावा। तुसीं मैनूं दसो भी आम जमींदार या कोई खास जमींदार जिहड़ा जमींदारा करता है उन्होंने आलू लावण तो पहले किहड़ियां गल्लां जिहड़ियां ने उन्हें पता होनियां चाहीदियां ने, ते तुसां जदों दे इस फील्ड च आए जे तुसां इस विच्चों की तजुर्बा हासिल कीता है? क्योंकि बीज जिहड़े ने नाल ही कहिंदे ने भी जिहड़ा ब्लड प्रैशर का मरीज़ हैगा ना वह आलूआं वाली साइड ते ना आवे, कदे आलू जनाब उत्ते चले जाते हैं, कदे थले आ जाते हैं, कदे सड़कों से सुटने पै जाते हैं, तो ये काफ़ी तजुर्बे हुए हुए ने तुहानू भी। तो हुण तुसीं जनाब अपनी कहानी सुना दिओ, तो हुण जिहड़ी मौजूदा सूरत हाल है वो बारे भी दस देवे भी तुसीं इस आलू वाली साइड ते किवें शिफ्ट हो गए, रवायती फसलां जिहड़ी मुंजी लांदे सन, कपास हुंदी है, बाकी कणक हैगी सी, ते इस साइड ते किवें आए ने ਇਹਨਾਂ ਜੀ? ਮੈਂ 16 ਦੇ ਵਿੱਚ ਨਾ ਸੀ 2016 ਚ 2016 ਦੇ ਵਿੱਚ ਆਲਵਾਂ ਦਾ ਸ਼ੌਕ ਕੀਤਾ ਪਹਿਲੀ ਵਾਰੀ। ਅੱਛਾ। ਉਹ ਸਾਡੇ ਨਾਲ ਮਾਰ ਬਰਾ ਹੈ ਗਿਆ ਤੇ ਉਹਨਾਂ ਪਹਿਲੇ ਲਾਉਂਦੇ ਆ, ਤੇ ਅਸੀਂ ਵੀ ਉਹ 2016 ਦੇ ਵਿੱਚ ਇਹਦੇ ਚ ਇਨਵਾਲਵ ਹੋ ਗਿਆ ਵੀ ਆਲਵਾਂ ਚ। ਉਹ 16 ਤੇ 17 ਤੇ 18 ਇਹ ਸਾਨੂੰ ਉਹਨਾਂ ਹੀ ਬੀਜ ਦਿੱਤਾ ਤੇ ਮਾਰਾਂ ਹੀ। अच्छा, उन्होंने आखा भाई तुसी लाओ आलू आलू लाओ, तो साड़ी जड़ी है ना पैदावार वो तकरीबन 136 बोरियां कंडे दी वो लई है मजीका दी। आपा आपा जबरदस्त। 2016-17 च 2016-17 ते 18 च भी 18 च तकरीबन 20 तू 36 तक असी गए, 120 बोरी तो लैके 136 बोरी तक 136 बोरी तक जिले 18 च असी भी उन्हें मारा भी लिया नवा, असी भी नाल नवे का शौक कर दिता भी अगला पुराना है, तो असी भी नवा मजीका का लाइए, असी वो करेट ला दिते, तो अगला जो बीज जो ज्यादा पैदावार दे रहा है वो खत्म कर दिता, वो असी खत्म कर दिता सारा ही सरपंच भाई मजीद साड़ी एवरेज बढ़ेगी। हाँ जी ठीक हो गया। तो वह ना जिले 18 में भी वो लाया तो अगह 18 नाल मसल ज्यादा अगह अगले साल 5 किले लगे 19 च, वो 2 साल आलू का रेट भी ठीक हैगा लेकिन पैदावार ना आई 40-50, 40-50, 55 उड़क है भी 60। नहीं नहीं पहले तुसी कह रहे हो 17 तक आई 130-135 बोरिया 136 बोरिया आई 18 तक 18 तक उस तो बाद पैदावार क्यों घटी? बाद असी 20 नवे ते शिफ्ट हो गए। हां ए गल दसो ना मुजीका ना क्रेट लाए। अच्छा। 18 दे विच अदवाड़ा 4 कनालियां असी लाइयां क्रेटां दियां, क्रेटां दे उन दे नाल लगा 5.5 किले लग गए। अच्छा अगे 5 किले हो गए ठीक है। ओ ना उन दे नाल 5 हो गए ते 5 तो बाद भी असी उन दे नाल ला दिते, कोई और दोस्तां भी ला दिते भी साडे कोल भी लै ते कईआं दोस्तां भी ला दिते, वो उन्हां नूं भी नुकसान होया सानूं भी नुकसान होया। वो अगू निकली मजीकी। अच्छा इहदे विच मुज़क्कर मुअन्नस आ गए? हाँ जी, वो मजीकी वो एडा सहज तो उत्ते सहज नहीं हुंदा, हालांकि मजीका तो जिहड़ा है किलो किलो का हो जाता हो जा। ਉਹ ਨਾ ਜੀ 2-3 ਸਾਲ ਉਹ ਕ੍ਰਾਈਸਿਸ ਵਿੱਚ ਗਏ ਪੈਦਾਵਾਰ ਦੀ ਵਜ੍ਹਾ ਤੋਂ, ਰੇਟ ਠੀਕ ਆ ਲੇਕਿਨ ਪੈਦਾਵਾਰ ਬਹੁਤ ਜ਼ਿਆਦਾ ਹੀ ਘੱਟ ਆਈ। ਕਿੰਨੀ ਵਾਈ ਸੀ? ਤਕਰੀਬਨ ਉਹ 50 ਤੋਂ ਲੈ ਤੇ 65 ਤੱਕ। ਓਕੇ। ਇਸ ਤੋਂ ਉੱਤੇ ਐਵਰੇਜ ਨਹੀਂ ਆਈ ਤੇ ਜ਼ਮੀਨ ਵੀ ਉਹ ਜਿਹੜੀ 150-150 ਬੋਰੀ ਗੱਡਣ ਵਾਲੀ ਆਈ। ਤੇ ਖਾਦ ਵੀ ਜਿਹੜੇ ਅੱਗੇ ਵੀ ਲਾਉਂਦੇ ਆ ਉਹਨਾਂ ਨਾਲੋਂ ਜ਼ਿਆਦਾ ਲਾਏ,
ਹੁਣ ਅਸੀਂ ਉਸ ਤੋਂ ਬਾਅਦ ਬੀ ਲੈਂਦੇ ਹਾਂ ਮੁੱਲ ਕਦੇ ਕਿਸੇ ਕੋਲੋਂ ਕਦੇ ਕਿਸੇ ਕੋਲੋਂ ਉਹਨਾਂ ਆਖਣਾ ਜੀ ਇਹ ਤੀਜੇ ਸਾਲ ਦਾ ਜਿਹਦੇ ਕੋਲ ਬੀ ਲਈਏ ਉਹਨੇ ਤੀਜੇ ਤੋਂ ਉੱਤੇ ਲੱਗਣਾ ਹੀ ਨਹੀਂ ਲੱਗਣਾ ਨਹੀਂ ਚੌਥਾ ਦੱਸਣਾ ਹੀ ਨਹੀਂ ਚੌਥਾ ਦੱਸਣਾ ਹੀ ਨਹੀਂ ਹਾਲਾਂਕਿ ਤੀਜੇ ਵਾਲਾ ਮੇਰਾ ਖਿਆਲ ਹੈ ਵੀ ਕੋਈ ਵੀ ਨਹੀਂ ਦਿੰਦਾ ਕਿਉਂਕਿ ਤੀਜੇ ਤੱਕ ਉਹਦੀ ਆਦਿ ਜਿਹੜਾ ਕ੍ਰੇਟ ਲਾਉਂਦਾ ਦੋ ਕਣਾਲੀ ਲਾਵੇ ਚਾਰ ਲਾਵੇ ਕਿੱਲਾ ਲਾਵੇ ਉਹਦੀ ਅੱਗੋਂ ਉੰਨੀ ਕੁ ਆਦਿ ਜ਼ਮੀਨ ਹੁੰਦੀ ਹੈ ਉਹਦੇ ਕੋਲ ਤੀਜੇ ਚੌਥੇ ਸਾਲ ਤੱਕ ਤਾਂ ਬੀਜ ਨਿਕਲਦਾ ਹੀ ਨਹੀਂ ਨਿਕਲਦਾ ਨਹੀਂ ਜ਼ਾਫੀ ਮਤਲਬ ਉਹ ਆਪਣੇ ਜਿਹੜੇ 20 ਕਿੱਲੇ ਜਾਂ 50 ਕਿੱਲੇ ਉਹ ਹੀ ਲਗਾਉਂਦਾ ਵੈਸੇ ਉਹਨੇ ਜੇ ਕੋਈ ਆਦਾ ਜ਼ਮੀਨ ਠੇਕੇ ਤੇ ਦੇ ਦੇਵੇ ਜਾਂ ਵਾਈ ਛੱਡ ਦੇਵੇ ਤੇ ਦੇ ਦੇਵੇ ਵਰਨਾ ਨਹੀਂ ਦਿੰਦਾ ਤੀਸਰੇ ਸਾਲ ਦਾ ਬੀਜ ਕਿਸਾਨ ਦਿੰਦਾ ਨਹੀਂ ਨਹੀਂ ਦਿੰਦਾ ਠੀਕ ਹੈ ਇਹ ਐਵੇਂ ਗੱਲਾਂ ਇਹਨੂੰ ਤੁਸੀਂ ਕਿਸੇ ਕੋਲ ਵੀ ਲੈ ਸੋਨੇ ਤੀਸਰੇ ਤੋਂ ਚੌਥੇ ਤੱਕ ਜਾਣਾ ਹੀ ਨਹੀਂ ਉਹ ਜਿਹੜਾ ਬੀ ਲਿਆਉਂਦੇ ਆ ਉਹਦੇ ਵਿੱਚ ਨਿਸਾਰੂ ਅਤੇ ਉਹਦੀ ਪੈਦਾਵਾਰ ਅਜੇ ਤੱਕ ਵੀ ਉਵੇਂ ਨਹੀਂ ਆਈ ਵੀ ਅਜੇ ਤੱਕ ਉਹ ਸਕ੍ਰੈਸ਼ ਵਿੱਚ ਜਾਂਦੇ ਪਏ ਅੱਛਾ ਅਤੇ ਹੁਣ ਪਿਛਲੇ ਸਾਲ ਲਾਇਆ ਕ੍ਰੇਟ ਅੱਛਾ ਦੁਬਾਰਾ ਦੁਬਾਰਾ ਅਤੇ ਹੁਣ ਉਮੀਦ ਤਾਂ ਬੜੀ ਹੈ ਅਤੇ ਵੈਸੇ ਵੀ ਸਾਈਜ਼ ਦੇ ਵੀ ਠੀਕ ਹੈ ਵੀ ਇਹ ਕਲੀਅਰ ਹੋਇਆ ਵੀ ਮਜ਼ੀਕੀ ਨਹੀਂ ਮਜ਼ੀਕਾ ਹੈ ਮਤਲਬ ਪਿਛਲੇ ਸਾਲ ਕਿਤਨੇ ਆਪਾਂ ਏਕੜ ਲਗਾਏ ਨੇ ਕਨਾਲਾਂ ਲਗਾਈਆਂ ਨੇ ਪਿਛਲੀ ਵਾਰ ਲਾਈਆਂ ਜੀ 6 ਕਨਾਲ 6 ਕਨਾਲ ਸਾਡੇ ਮਜ਼ੀਕਾ ਦੀਆਂ ਮਜ਼ੀਕਾ ਦੇ 16,500 ਦਾ ਇੱਕ ਰੇਟ ਆਇਆ ਇੱਕ ਰੇਟ ਚ ਹੁੰਦਾ 50 ਕਿਲੋ 50 ਕਿਲੋ ਅੱਛਾ ਸਭੇ ਮਾਣਨ ਦਾ 25-25 ਕਿਲੋ ਦੇ ਬੈਗ ਹੁੰਦੇ ਨੇ ਅੱਛਾ ਉਹਦੇ ਵਿੱਚ ਦੋ ਉਹ ਬੈਗ ਹੋਵਣ ਤੁਹਾਨੂੰ ਇੱਕ ਕ੍ਰੇਟ ਸੱਦੇ ਨੂੰ ਉਹ 50 ਕਿਲੋ ਵਜ਼ਨ ਹੁੰਦਾ ਉਹਨੂੰ ਕੱਟ ਤੇ ਅਸੀਂ 6 ਕੁ ਕਣਾਲੀ ਲਾਇਆ ਅੱਛਾ ਉਹਦੇ ਨਾਲ ਹੁਣ ਇਸ ਦਫ਼ਾ 4 ਕਿੱਲੇ ਲੱਗੇ 4 ਕਿੱਲੇ ਲੱਗੇ ਨੇ ਅਤੇ ਇਸ ਸਾਲ ਜਿਹਨਾਂ ਲੋਕਾਂ ਨੇ ਲਗਾਇਆ ਰੇਟ ਕਿੰਨਾ ਹੈ ਤਾਂ ਆਪਾਂ ਵੀ ਐਸਾ ਵਾਰੀ ਹੋਰ ਵੀ ਕ੍ਰੇਟ ਲਾਏ ਨੇ ਕੋਈ ਨਾ ਬਸ ਇਹ ਸਾਰੀ ਕੋਣੀ ਅਪੜਿਆ ਗਿਆ ਵੀ ਮੱਕੀ ਆਈ ਲਾ ਬੈਠੇ ਪਿਛਲੇ ਸਾਲ ਨੂੰ ਤਾਂ ਲੈਂਦੇ ਰਹਿਣ ਨੂੰ 1,30,35 ਡੇਢ ਨੂੰ ਵੀ ਲੈਂਦੇ ਕੱਚੀ ਮਗਈ ਕੱਚੀ ਪੱਠਿਆਂ ਵਾਲੀ ਇਹ ਸਾਰੀ ਉਹ ਵੀ 90,000 ਤੇ ਆ ਗਏ 85-90 ਮਤਲਬ ਆਮ ਲੱਭ ਗਈ ਉਹਨਾਂ ਨੂੰ ਹਾਂਜੀ ਉਹ ਇਸ ਗੱਲੋਂ ਕ੍ਰੇਟਾਂ ਤੇ ਨਹੀਂ ਅਪੜੇ ਗਏ ਠੀਕ ਹੋ ਗਿਆ ਤੇ ਹੁਣ ਜਿਹੜੇ ਆਪਾਂ ਪਿਛਲੀ ਵਾਰੀ ਕੱਟ ਕੇ ਲਾਏ ਨੇ ਤੇ ਇਸ ਵਾਰੀ 4 ਕਿੱਲੇ ਲੱਗੇ ਨੇ ਹੁਣ ਉਹਨਾਂ ਦੀ ਕੀ ਪੋਜੀਸ਼ਨ ਹੈ ਹੁਣ ਉਹਨਾਂ ਦੀ ਨਾ ਜੇ ਅੱਗੇ 2 ਕਿੱਲੇ ਪੱਟੇ ਨੂੰ ਉਹਨਾਂ ਚੋਂ 300 ਤੋੜਾ ਨਿਕਲਿਆ 300 ਤੋੜਾ ਹਾਂਜੀ ਤੇ ਹੁਣ ਇਹਦੀ ਹੁਣ ਜਿਹੜੇ ਆਹ 2 ਪੱਟਦੇ ਪਏ ਆ ਇਹ ਥੋੜ੍ਹੇ ਜਿਹੇ ਉਹਨਾਂ ਤੋਂ ਥੋੜ੍ਹੇ ਜਿਹੇ ਕੁਦਾ ਕੁ ਦਿਨ ਲੇਟ ਹੈ ਗਿਆ ਕੋਈ ਮੌਸਮ ਦੀ ਵਜ੍ਹਾ ਤੋਂ ਇਹ ਤਕਰੀਬਨ 65 ਕੁ ਬੋਰੀ ਦੀ ਆ ਗਈ ਅੱਛਾ 65 ਬੋਰੀ ਮਤਲਬ ਵੀ ਆ ਜਿਹੜਾ ਤੁਸੀਂ ਲੇਟ ਲਾਇਆ ਨੇ ਤਾਂ ਸਮੋਗ ਪੈ ਗਈ ਹਾਂ ਸਮੋਗ ਪੈ ਗਈ ਹੁਣ ਸਾਈਜ਼ ਠੀਕ ਹੈ ਰੰਗ ਠੀਕ ਹੈ ਮਤਲਬ ਮਜ਼ੀਕੀ ਵਾਲਾ ਕੋਈ ਨਹੀਂ ਮਜ਼ੀਕੀ ਵਾਲਾ ਨਹੀਂ ਤੇ ਇਹ ਨਾਲ ਨਾਲ ਇਹ ਦੱਸੋ ਜੋ ਵੀ 2-3 ਗੱਲਾਂ ਹੀ ਦੱਸ ਦਿਓ ਵੀ ਇੱਕ ਤਾਂ ਬੰਦੇ ਜਿਸ ਨੇ ਲਾਉਣਾ ਹੈ ਇਹ ਆਲੂ ਉਹ ਕ੍ਰੇਟ ਖੁਦ ਤਿਆਰ ਕਰੇ ਉਹ ਇੱਕ ਤਾਂ ਕ੍ਰੇਟ ਖੁਦ ਤਿਆਰ ਕਰੇ ਤੇ ਕਰੇ ਵੀ 2-3 ਕਿਸਮ ਦੇ ਵੀ ਇੱਕ ਵਰਾਇਟੀ ਤੇ ਨਾ ਰਵੇ ਠੀਕ ਹੋ ਗਿਆ 2-3 ਵਰਾਇਟੀਆਂ ਲਗਾਵੇ 2-3 ਵਰਾਇਟੀਆਂ ਵੀ ਚਾਹੇ ਇਹ ਨਹੀਂ ਹੈਗਾ ਵੀ ਉਹ ਕਿੱਲਾ ਹੀ ਲਾਵੇ ਉਹ ਇੱਕ ਨਾਲ ਤੋਂ ਹੀ ਸ਼ੁਰੂ ਕਰ ਦੇਵੇ ਲੇਕਿਨ ਕਰੇ ਕ੍ਰੇਟ ਹੀ ਵੀ ਆਦਾ ਉਹਨੇ ਟਾਰਗੇਟ ਬਣਾਵੇ ਵੀ ਮੈਂ 3 ਸਾਲ ਵਿੱਚ 5 ਸਾਲ ਵਿੱਚ ਮੈਂ ਇੰਨੇ ਕਿੱਲਿਆਂ 'ਤੇ ਜਾਣਾ ਅੱਗੋਂ ਬੀ ਲਵੇਗਾ ਮੁੱਲ ਲਵੇਗਾ ਉਹਨੂੰ ਰੇਟ ਜੋ ਕ੍ਰੇਟਾਂ ਵਾਲਾ ਹੀ ਲੱਗੇਗਾ ਲੇਕਿਨ ਕ੍ਰੇਟ ਹੋਵਣਗੇ ਨਹੀਂ ਹੋਵਣਗੇ ਨਹੀਂ ਬਿਹਤਰ ਹੈ ਵੀ ਅੱਗੂ ਬੀ ਲਾਉਣ ਦੀ ਬਜਾਏ ਖੁਦ ਕ੍ਰੇਟ ਲਵੇ ਉਹਨੇ ਦੇਰ ਨਾਲ ਸਬਰ ਕਰੇ ਐਵੇਂ ਨਾ ਵੇਖੇ ਵੀ ਇੰਨੇ ਲੱਖਾਂ ਦਾ ਕਿੱਲਾ ਆ ਇੰਨੇ 4 ਲੱਖ ਦਾ ਹੋ ਗਿਆ 5 ਲੱਖ ਦਾ ਹੋ ਗਿਆ ਸਹੀ ਇਹ ਜਿਵੇਂ ਆ ਦਿੰਦਾ ਵੀ ਬੈਂਕ ਵਾਲੇ ਪੈਸੇ 'ਚ ਬਰਕਤ ਕੋਣੀ ਹਾਂ ਸਹੀ ਉਵੇਂ ਇਹ ਆਲੂਆਂ ਵਾਲੇ ਪੈਸੇ 'ਚ ਵੀ ਬਰਕਤ ਕੋਣੀ ਹਵਾਈ ਰੋਜ਼ੀ ਹੈ ਇਹ ਹਵਾਈ ਰੋਜ਼ੀ ਹੈ ਵੀ ਇਹਦੇ ਲਾਗਸ ਹੈ ਇਹਨੂੰ ਵੀ ਅਖਰਾਜਾਤ ਉੱਤੇ ਲੇਬਰਾਂ ਦੇ ਪਟਾਈ ਦੇ ਡੀਜ਼ਲ ਦੇ ਹਰ ਚੀਜ਼ ਦੇ ਅਖਰਾਜਾਤ ਬੜੇ ਇਹਨੂੰ ਇਹ ਤਾਂ ਕੋਣੀ ਤੁਸੀਂ ਵੇਖਿਆ ਵੀ ਜਿੰਨਾ ਆਲੂ ਲਾਏ ਨੂੰ ਤਾਂ ਉਹ ਦੂਜੇ ਫਸਲਾਂ ਵਾਲਿਆਂ ਤੋਂ ਬੜਾ ਹੀ ਅੱਗੇ ਨਿਕਲ ਗਏ ਇਹਨੂੰ ਸਹੀ ਨਹੀਂ ਉਹ ਵੀ ਦੁਨੀਆ ਤਰ੍ਹਾਂ ਹੀ ਪ੍ਰੋਫਿਟ ਲੈਂਦੇ ਪੈਣ ਨੂੰ ਲੇਕਿਨ ਪ੍ਰੋਫਿਟ ਉਦੋਂ ਹੀ ਹੈ ਜਦੋਂ ਇਹਦੇ 'ਚ ਇੱਕ ਤਾਂ ਬੀ ਤੁਹਾਡੇ ਕੋਲ ਮੁਕੰਮਲ ਹੋਵੇ ਦੂਸਰੇ ਨੰਬਰ 'ਤੇ ਤੁਹਾਡੇ ਕੋਲ ਆਲੂ ਦੇ ਉਜ਼ਾਰ ਮੁਕੰਮਲ ਹੋਣੇ ਚਾਹੀਦੇ ਨੇ ਜ਼ਬਰਦਸਤ ਠੀਕ ਹੋ ਗਿਆ ਸਭ ਤੋਂ ਜਿਹੜੀ ਪੈਦਾਵਾਰ ਦਾ ਹੈ ਨਾ ਮਸਲਨ ਆਪਾਂ ਇਹਦੇ ਵਿੱਚ ਵੱਤਰ ਦਾ ਉਜ਼ਾਰ ਮੁਕੰਮਲ ਹੋਏ ਤਾਂ ਤੁਸੀਂ ਆਲੂ ਦੀ ਪੈਦਾਵਾਰ ਅੱਛੀ ਲੈ ਸਕਦੇ ਨੇ
जिथे खर्चा पैसी ते फिर मुल आले वजह काम नहीं करना जेड़ा तुसी आप उते बैत करना। बेशक सही बात। ते उजार जरूरी नू मुड़ भी बेसिक है उस तो बाद उजार ते तीसरे नंबर ते थवाड़े कोल मसल इन्नी देर है ते तुस आधा जेड़ा आलुआ आला करना है ना वो यही करना है कि मैं इन्दे विचु गड़ने नहीं पैसे पामने ही नहीं इन्दे जो पामने ही नू उनकी वजह की है भी आलू तुसी पट्टो तुसी ना दाड़ लाओ ना कुछ करो ना वेचो तुसी अमन अमान जात स्टोर च रखो सही तुहाडे कोल पिछा पैसे अमन मक्की जोगे अगर ये चीज़ा हैं तो आलू दे वेच कदे भी घाटा नहीं तो बेहतरीन इन दे वेच अल्लाह रोजी देंदा है अगर ये चीज़ा ने हम पहले मसल जिन्ना वेचे नू जिन्दे चैसे भी शामिल है भी 2022 ਹੁਣ ਉਹੀ ਆਲੂ ਹੈ 4500-5000 ਨੂੰ ਹਾਂ ਬਿਲਕੁਲ ਮਤਲਬ ਵੀ ਆਪਾਂ ਨੂੰ ਤਾਂ ਬਈ ਸਿਰਫ ਵਜ੍ਹਾ ਇਹ ਹੈ ਨਾ ਵੀ ਜਿਹਨੇ ਠੇਕੇ ਤੇ ਜ਼ਮੀਨ ਲਈ ਹੈ ਉਹਨੇ ਠੇਕਾ ਦੇਣਾ ਜਿਹਦੇ ਕੋਲ ਆਦੀ ਵੀ ਹੈ ਉਹਨੇ ਵੀ ਅਗਾਂਹ ਅਖਰਾਜਾਤ ਕਰਨੇ ਨੂੰ ਤੇ ਜਿਹਦੀ ਵਜ੍ਹਾ ਤੋਂ ਵੀ ਜੇ ਅਗਰ ਉਹਦੀ ਪੈਦਾਵਾਰ ਸਾਰਾ ਕੁਝ ਅੱਛਾ ਹੋਣ ਦੇ ਬਾਵਜੂਦ ਅਗਰ ਉਹ ਮਹੀਨਾ ਡੂਢ ਸਬਰ ਨਹੀਂ ਕਰ ਸਕਾ ਤੇ ਉਹਦੀ ਤੋਂ ਸਾਰਾ ਕੀਤੀ ਕਤਰੀ ਗਈ ਮੁੜ ਆਪਣੇ ਚ ਹੈ ਵੀ ਇਹ ਕੋਈ ਵੀ ਰੇਟ ਅੱਜ ਅਸਮਾਨ ਤੇ ਖੜਾ ਤੇ ਵੱਡੇ ਇਹ ਵੀ ਕੋਈ ਪਤਾ ਜ਼ਮੀਨ ਤੇ ਆ ਜਾਵੇ ਜੇ ਜ਼ਮੀਨ ਤੇ ਪਿਆ ਤਾਂ ਅਸਮਾਨ ਤੇ ਜਾਂਦਾ ਸਹੀ ਬਾਤ ਇਸ ਵਜ੍ਹਾ ਤੋਂ ਵੀ ਤੁਹਾਡੇ ਕੋਲ ਇਨਵੈਸਟਮੈਂਟ ਹੋਣੀ ਚਾਹੀਦੀ ਆਲੂ ਰੱਖਣ ਦੀ ਜਦੋਂ ਸਟੋਰ ਵਿੱਚ ਹੈ ਸਾਲ ਦੇ ਵਿੱਚ ਜਿਲ੍ਹੇ ਵੀ ਰੇਟ ਬਿਹਤਰ ਹੋਵੇ ਤੁਸੀਂ ਆਦਮ ਨੂੰ ਸੇਲ ਕਰ ਦਿਓ ਗੁੱਡ ਹੋ ਗਏ ਬਹੁਤ ਮਿਹਰਬਾਨੀ ਜੀ ਨਾਲ ਬੜੀਆਂ ਕੀਮਤੀ ਗੱਲਾਂ ਤੁਸੀਂ ਦੱਸੀਆਂ ਨੇ ਤੇ ਹੁਣ ਆਪਣੇ ਵੀਰ ਬ੍ਰਾਹਮਣ ਨੂੰ ਵਿਖਾਉਣਾ ਜੀ ਨਾਲ ਆਲੂਆਂ ਦੀ ਹਾਰਵੈਸਟਿੰਗ ਜ਼ਫਰ ਬਾਈ ਦੀ ਹੁੰਦੀ ਹੈ ਅਤੇ ਸਾਇਜ਼ ਬਖਾਨੇ ਵੀ ਮਜ਼ੀਕਾ ਜਾਂ ਮਜ਼ੀਕੀ ਹੈ ਜਾਂ ਕਿਹੜੀ ਕਿਸਮ ਹੈਗੇ ਨੇ ਅਤੇ ਆਓ ਚਲੀਏ ਜੀ ਟਰੈਕਟਰ ਵੱਲ ਅਤੇ ਦੋਸਤੋ ਟਰੈਕਟਰ ਚੱਲ ਪਿਆ ਜੀ ਬਨਾਰਸ ਸ਼ਹਿਜ਼ਾਦਾ ਅਤੇ ਜ਼ਫਰ ਬਾਈ ਕੋਲੋਂ ਮਲੂਮਾਤ ਲੈਂਦੇ ਹਾਂ ਇਸ ਦੀ ਮਜ਼ੀਦ ਕਿਉਂਕਿ ਪਿਛਲੇ ਸਾਲ ਉਹਨਾਂ ਰੇਟ ਲਾਏ ਸਨ ਅਤੇ ਇਸ ਵਾਰੀ ਉਹ ਕਹਿੰਦੇ ਪਏ ਨੇ ਫਿਰ ਅਸੀਂ ਕੱਟ ਕੇ ਲਾਏ ਨੇ ਅਤੇ ਹੁਣ ਉਹਦੇ ਕੋਲ ਪਿਛਲੇ ਮਜ਼ੀਕਾ ਜਾਂ ਮਜ਼ੀਕੀ ਦੀ ਨਿਸ਼ਾਨੀ ਕੀ ਹੈ ਕਿਉਂਕਿ ਉਹਨਾਂ ਨੂੰ ਤਜਰਬਾ ਹੋ ਚੁੱਕਿਆ ਹੈ ਜੀ ਜ਼ਫਰ ਬਾਈ ਮਜ਼ੀਕਾ ਤਾਂ ਮਜ਼ੀਕੀ ਦੀ ਨਿਸ਼ਾਨੀ ਦੱਸੋ ਤੇ ਮਜ਼ੀਕੀ ਦੀ ਨਿਸ਼ਾਨੀ ਇਹ ਹੈ ਜਿਹੜੀ ਮਜ਼ੀਕੀ ਹੁੰਦੀ ਹੈ ਨਾ ਜੀ ਜੀ ਉਹ ਇਸ ਤਰੀਕੇ ਗੋਲ ਉੱਸੀ ਅੱਛਾ ਗੋਲ ਹੋਵੇਗੀ ਗੋਲ ਉੱਸੀ ਵੀ ਉਹਦਾ ਸਾਇਜ਼ ਜਿਹੜਾ ਹੈ ਨਾ ਵੱਡੇ ਤੋਂ ਵੱਡਾ ਵੀ ਇਹ ਇਸ ਸਾਇਜ਼ ਵਿੱਚ ਆ ਸੀ ਅੱਛਾ ਇਹਦੂ ਉਹਨੇ ਵੱਡਾ ਹੋਣਾ ਹੀ ਨਹੀਂ ਇਹਦੂ ਨਹੀਂ ਇਹਦੂ ਕਲੀਲ ਹੈ ਕੋਈ ਵੱਡਾ ਹੋਵੇ ਤੇ ਜਿਹੜਾ ਮਜ਼ੀਕਾ ਹੈ ਉਹ ਇਸ ਤਰੀਕੇ ਚੁੰਝ ਪਰਨੇ ਚੁੰਝ ਪਰਨੇ ਬੜਾ ਸਾਇਜ਼ ਇਸ ਤਰੀਕੇ ਛੋਟੇ ਵੀ ਦਾਣੇ ਹੁੰਦੇ ਸਨ ਨਾ ਉਹ ਆ ਚੁੰਝ ਪਰਨੇ ਇਹ ਜਦੋਂ ਆਪਾਂ ਉਹਨਾਂ ਕੋ ਸੀਡ ਲੈਨੇ ਆ ਹਾਂਜੀ ਉਦੋਂ ਫਿਰ ਕਿਵੇਂ ਪਹਿਚਾਨ ਹੋਵੇ ਨਹੀਂ ਉਦੋਂ ਨਹੀਂ ਪਹਿਚਾਨ ਹੁੰਦੀ ਉਦੋਂ ਹੁੰਦਾ ਹੀ ਸਾਰਾ ਛੋਟਾ ਹੈ ਛੋਟਾ ਸਾਇਜ਼ ਹੁੰਦਾ ਹੈ ਜਿਸ ਤਰੀਕਾ ਆਪਾਂ ਆਮ ਬੀ ਰੱਖਨੇ ਬੀ ਰੱਖਨੇ ਮਤਲਬ 70 ਗ੍ਰਾਮ 80 ਗ੍ਰਾਮ ਦਾ ਹਾਂਜੀ ਤਾਂ ਫਿਰ ਸਮਝ ਨਹੀਂ ਲੱਗਣੀ ਸਮਝ ਨਹੀਂ ਲੱਗਣੀ ਠੀਕ ਹੋ ਗਿਆ ਤੇ ਲਓ ਜੀ ਇਹ ਜਿਹੜਾ ਵੀ ਹੈ ਨਾ ਇਹ ਆ ਚੁੰਝ ਪਰਨੇ ਹੈ ਲੰਮਾ ਹੈ ਲੰਬਾ ਹੈ ਠੀਕ ਹੋ ਗਿਆ ਜ਼ਬਰਦਸਤ ਜੀ ਤੇ ਇਹ ਹੁਣ ਅਗਲੇ ਸਾਲ ਇਨਸ਼ਾਅੱਲਾ ਤਾਲਾ ਆਪਣਾ ਜ਼ਾਤੀ ਬੀਜ ਹੋ ਜਾ ਸੀ ਤੇ ਕਿੰਨੇ ਕਿੱਲਿਆਂ ਦਾ ਇਸ ਵਾਰੀ ਬਣ ਜਾ ਸੀ ਆਪਣਾ ਇਹ 2 ਕਿੱਲਿਆਂ ਚ 2 ਕਿੱਲੇ ਨੇ ਹਾਂਜੀ ਇਹ 2 ਕਿੱਲਿਆਂ ਚ ਮਤਲਬ ਅਗਲੀ ਵਾਰ 20 ਕਿੱਲੇ ਲੱਗ ਜਾਣ ਨਹੀਂ 20 ਕਿੱਲੇ ਤੇ ਨਹੀਂ ਤੇ 12-13 ਕਿੱਲੇ 12-13 ਰਾਸ਼ਨ ਹੁੰਦਾ ਨਾ ਇਹ ਮੁੜ ਜ਼ਿਆਦਾ ਕਿੱਲਾ ਇਹ ਹੁਣ ਆਪਾਂ 1 ਮਿੰਟ ਇਹ ਜਿਹੜਾ ਹੁਣ ਆਪਾਂ ਇਹ ਹੁਣ ਸਾਰਾ ਬੀਜ ਰੱਖਾਂਗੇ ਆਪਾਂ ਇਹ ਆਪਾਂ ਸਾਰਾ ਰਾਸ਼ਨ ਵੀ ਕੇਟਸ ਅੱਛਾ ਰਾਸ਼ਨ ਏਡਾ ਏਡਾ ਕੇਰਾਂਗੇ ਯਾਰ ਕੱਟ ਕੇ ਨਾ ਵੇਂਦਾ ਹੁਣ ਰੰਗ ਰੁੰਗ ਨਹੀਂ ਹੁਣ ਮੈਨੂੰ ਦੱਸੋ ਇਹ ਜਿੱਡਾ ਬੜਾ ਸਾਇਜ਼ ਹੈ ਜਿਵੇਂ ਹੁਣ ਤੁਸੀਂ ਆਏ ਹੁਣ ਪਕੜਿਆ ਇਹ ਏਡਾ ਹੀ ਕੇਰਾਂਗੇ ਜਾਂ ਇਹਨੂੰ ਕੱਟਾਂਗੇ ਇਹ ਹੁਣ ਨਾ ਅਸਲ ਅਸੂਲਨ ਤੇ ਹੈ ਵੀ ਕੱਟਣਾ ਨਹੀਂ ਚਾਹੀਦਾ ਅਗਾ ਹੁਣ ਅੱਛਾ ਅੱਛਾ ਅੱਗੇ ਕੱਟਣਾ ਨਹੀਂ ਚਾਹੀਦਾ ਕੱਟਣਾ ਨਹੀਂ ਚਾਹੀਦਾ ਵੀ ਇਹ ਹੁਣ ਵੀ ਲੱਗਣਾ ਹੈ ਤੀਸਰੀ ਦਫਾ ਵੀ ਪਹਿਲੇ ਕ੍ਰੇਟ ਉਂਝੇ ਜਿੰਨੀ ਵਾਰੀ 2 ਵਾਰੀ ਕਟਿੰਦਾ ਹੈ ਨਾ 2 ਵਾਰੀ ਕ੍ਰੇਟ ਗਣਿੰਦੇ ਨੂੰ ਵੀ ਕ੍ਰੇਟ ਲੱਗੇ ਰਹਿਣ ਹਾਂ ਠੀਕ ਤੇ ਸਾਲ ਅਗਾ ਸ਼ੁਰੂ ਹੋਣਾ ਹੈ ਵੀ ਹੁਣ ਜਿਹੜਾ ਅਗਾ ਉਸੀ ਨਾ ਵੀ ਉਹ ਪਹਿਲੇ ਸਾਲ ਦਾ ਉਸੀ ਜਿਹੜਾ ਅਗਲੀ ਵਾਰ ਵੀ ਉਸੀ ਨਾ ਵੀ ਜਿਹੜੇ ਬੀ ਵਾਲੇ ਬੰਦੇ ਨੂੰ ਉਹਨਾਂ ਕੋਲ ਜਿਹੜੇ ਅਗਲੀ ਵਾਰ ਇਹ ਲੱਗ ਸੀ ਤੇ ਬੀ ਉਸੀ ਉਹ ਉਸੀ ਪਹਿਲੇ ਸਾਲ ਅੱਛਾ ਉਹ ਪਹਿਲੇ ਸਾਲ ਇਹ ਮੈਨੂੰ ਦੱਸੋ ਵੀ ਅਗਰ ਇਹ ਆਪਾਂ ਪਲਾਂਟਰ ਦੀ ਬਜਾਏ ਹੱਥ ਦਾ ਇਸਤੇਮਾਲ ਕਰੀਏ ਉਹ ਬਿਹਤਰ ਨਾ ਹੋਵੇਗਾ ਹੱਥ ਦਾ ਹੀ ਹਾਂ ਕਿਉਂਕਿ ਇਤਨਾ ਐਡਾ ਐਡਾ ਜਿਹੜਾ ਸਾਇਜ਼ ਹੱਥ ਨਾਲ ਲਗਾਈਏ ਇਹ ਜਿਹੜਾ ਦੂਸਰਾ ਹੈ ਨਾ
ਦੂਜਾ ਪਲਾਂਟਰ ਰੇਜਰ ਜਿਹੜਾ ਸਾਦਾ ਰੇਜਰ ਹੁੰਦਾ ਸਿੰਗਲ ਖੇਲ ਵਾਲਾ ਉਹਦੇ ਮਾਰ ਕੇ ਲੱਗੇ ਮਿਲਦੇ ਨੇ ਪਹਿਲੋਂ ਫੇਰ ਦਿੰਦੇ ਨੇ ਐਵੇਂ ਨਿਸ਼ਾਨ ਨਿਸ਼ਾਨ ਉਹਨਾਂ ਦੇ ਵਿੱਚ ਲੇਬਰ ਐਵੇਂ ਨਾ ਰੱਖਦੀ ਜਾਂਦੀ ਛੇ ਇੰਚ ਸੱਤ ਸੱਤ ਇੰਚ ਦੀ ਠੀਕ ਹੈ ਅੱਠ ਤੂੰ ਨੂੰ ਡਬਲ ਉੱਤੋਂ ਫੇਰ ਦਿੰਦੇ ਮਿੱਟੀ ਉੱਤੇ ਜੜਾ ਦਿੰਦੇ ਕਈ ਦੋ ਦਫ਼ਾ ਵੀ ਫੇਰ ਦਿੰਦੇ ਨੇ ਕਈ ਉੱਤੋਂ ਇੱਕ ਦਫ਼ਾ ਫੇਰ ਦਿੱਤਾ ਉਹਨੂੰ ਵੀ ਤਵੇ ਲੱਗੇ ਹੋਏ ਹੁੰਦੇ ਨੇ ਜੋ ਵੱਡੇ ਲੱਗੇ ਹੋਏ ਹੁੰਦੇ ਨੇ ਉਂਝ ਹੁੰਦਾ ਰੇਜਰ ਹੀ ਹੈ ਉੱਤੇ ਮਸ਼ੀਨ ਨਹੀਂ ਹੁੰਦੀ ਆਲੂ ਕੇਰਨ ਵਾਲੀ ਅਤੇ ਐਵੇਂ ਤਵੇ ਲੱਗੇ ਹੋਏ ਹੁੰਦੇ ਨੂੰ ਅਤੇ ਉਹ ਉਵੇਂ ਕੇਰ ਦਿੰਦੇ ਠੀਕ ਹੋ ਗਿਆ ਲਾਵਣਾ ਤੋਂ ਉਵੇਂ ਚਾਹੀਦਾ ਉਂਝ ਜਿਹੜੇ ਵੱਡੇ ਜ਼ਿਮੀਂਦਾਰ ਇਹਨੂੰ ਉਹਨਾਂ ਕੋਲ ਪਲਾਂਟਰ ਰਾਸ਼ਨ ਵਾਲਾ ਵੀ ਹੈ ਅੱਛਾ ਅੱਛਾ ਵੀ ਆਹ ਰਾਸ਼ਨ ਵੱਡਾ ਸਾਈਜ਼ ਹੈ ਵੱਡਾ ਸਾਈਜ਼ ਕੇਰਨ ਵਾਲਾ ਮਤਲਬ ਸਪੈਸ਼ਲ ਬਣਵਾਉਣਾ ਪੈਂਦਾ ਲਓ ਜੀ ਪਰਫਾਰਮੈਂਸ ਚੈੱਕ ਕਰੋ ਜੀ ਉਸਤਾਦ ਨੇ ਰੋਕ ਦਿੱਤਾ ਕੋਈ ਮਸਲਾ ਆ ਗਿਆ ਮੇਰਾ ਖਿਆਲ ਹੈ ਐਡਜਸਟਮੈਂਟ ਕੀਤੀ ਨੇ ਅੱਛਾ ਵੀ ਦੋਸਤੋ ਆ ਜਿਹੜਾ ਹੈਗਾ ਡਿੱਗਰ ਪੱਟਣ ਵਾਲਾ ਮਸ਼ੀਨ ਨੂੰ ਆਖ ਸਕਦੇ ਹੋ ਇਹ ਚੰਗੀ ਹੋਣੀ ਚਾਹੀਦੀ ਹੈ ਇਹ ਨਾ ਹੋਵੇ ਵੀ ਆਲੂ ਕਟਿੰਦੇ ਜਾਵਣ ਅੱਛਾ ਕਿਉਂ ਅੱਛਾ ਸਾਇਜ਼ ਛੋਟਾ ਰਵੇ ਇੱਕ ਬੋਰੀ ਡੀ ਏ ਪੀ ਦੀ ਅੱਧੀ ਬੋਰੀ ਪੋਟਾਸ਼ ਬਸ ਇਹ ਥੱਲੇ ਹੈ ਉੱਤੇ ਇੱਕ ਨਾਈਟ੍ਰੋਫਾਸ ਕਾਫੀ ਮਿਹਨਤ ਤਲਬ ਕੰਮ ਹੈ ਦੋਸਤੋ ਲੇਕਿਨ ਕੁਛ ਪਾਉਣ ਵਾਸਤੇ ਕੁਛ ਖੋਮਣਾ ਪੈਂਦਾ ਹੈ ਤੇ ਸ਼ਹਿਜ਼ਾਦਾ ਬਲਾਰਸ ਅਤੇ ਹੁਣ ਮੈਨੂੰ ਦਿਓ ਇਜਾਜ਼ਤ ਅਗਰ ਅਗਲੇ ਸਾਲ ਆਲੂ ਲਾਵਣ ਨੇ ਅਤੇ ਕ੍ਰੇਟ ਬੁੱਕ ਕਰਵਾ ਲਵੇ ਜਾਂ ਫਿਰ ਉਸ ਬੰਦੇ ਕੋਲ ਬੀਜ ਲਵਿਆ ਜਿਹੜਾ ਬੰਦੇ ਦਾ ਤੁਹਾਨੂੰ ਇਤਬਾਰ ਹੋਵੇ ਜਾਂ ਤੁਹਾਡੇ ਨਾਲ ਪਿੰਡ ਦੇ ਵਿੱਚ ਉਸਨੇ ਕ੍ਰੇਟ ਲਾਏ ਹੋਵਣ ਵੀ ਉਹਨੂੰ ਤੁਹਾਨੂੰ ਪਤਾ ਹੋਵੇ ਦੂਜੇ ਸਾਲ ਦਾ ਜਾਂ ਤੀਸਰੇ ਸਾਲ ਦਾ ਇਹ ਨਾ ਹੋਵੇ ਕਿ ਪੁਰਾਣਾ ਲਾਓ ਫਿਰ ਉਹਦਾ ਫਾਇਦਾ ਕੋਈ ਨਹੀਂ ਜ਼ਫਰ ਬਾਈ ਖੁਦ ਬਹਿ ਗਏ ਡਰਾਈਵ ਕਰਨ ਅਤੇ ਵੈਸੇ ਜਿੰਨੇ ਵੀ ਦੋਸਤ ਹੈਗੇ ਨਾ ਜਿਨ੍ਹਾਂ ਵਿੱਚ ਕੁਝ ਦੋਸਤ ਬਲੱਡ ਪ੍ਰੈਸ਼ਰ ਦੇ ਮਰੀਜ਼ ਹੁੰਦੇ ਨੇ ਵਾਧਾ ਘਾਟਾ ਹੋ ਜਾਂਦਾ ਜੇਕਰ ਉਹਨਾਂ ਦਾ ਦਿਲ ਹੈ ਨਾ ਕਮਜ਼ੋਰ ਤਾਂ ਫਿਰ ਤਾਂ ਬਾਈ ਇਹ ਫਸਲ ਕੋਈ ਵੀ ਫਸਲ ਹੋਵੇ ਉਹਨਾਂ ਵਾਸਤੇ ਨੁਕਸਾਨਦੇਹ ਹੀ ਹੈ ਅਤੇ ਖਾਸ ਕਰਕੇ ਆਲੂ ਕਿਉਂਕਿ ਆਲੂ 'ਤੇ ਕੋਈ ਅਜਿਹਾ ਵਕਤ ਵੀ ਆ ਜਾਂਦਾ ਵੀ ਸੜਕਾਂ 'ਤੇ ਸੁੱਟਣੇ ਪੈਂਦੇ ਕਿਉਂਕਿ ਆਪਣੇ ਮੁਲਕ ਵਿੱਚ ਨਾ ਜ਼ਰਾਤ 'ਤੇ ਖਾਸ ਕੋਈ ਤਵੱਜੋ ਨਹੀਂ ਦਿੱਤੀ ਜਾਂਦੀ ਕਿਸਾਨਾਂ ਨੂੰ ਦਬਾਇਆ ਹੀ ਜਾਂਦਾ ਹੈ ਨਾ ਕਿ ਕਿਸਾਨਾਂ ਦਾ ਕੋਈ ਜ਼ਿਆਦਾ ਫਾਇਦਾ ਕੀਤਾ ਜਾਂਦਾ ਹੈ ਅਤੇ ਹੁਣ ਮੈਨੂੰ ਤਾਂ ਇਜਾਜ਼ਤ ਤੁਹਾਡਾ ਭਰਾ ਮੀਆਂ ਮੁਹੰਮਦ ਅਫਜ਼ਲ ਬੱਟੂ ਅੱਲਾ ਹਾਫਿਜ਼ ਪਾਕਿਸਤਾਨ ਜ਼ਿੰਦਾਬਾਦ